आ गई, चाय पत्ती भी आ गई, घ्यो भी आ गया, सरों का तेल भी आ गया, अजवाइन भी आ गई, लाल मिर्च भी आ गई, लून भी आ गया, लौंग भी नहीं आए ते लाचियां भी नहीं आईया। ये अज काले ने कितना करता कि दिता कदे नहीं करता। फोन ला कर मैं। हेलो, हाँ काले किवें आ? हाँ मैं ठीक हाँ। हाँ हाँ पूरी चढ़ाई है। अच्छा तू गल छड़, तू बाकी गल्ला दस भी आ। तू सारा कुछ भेजता, लौंग लाचियां तो भेजिया ही नहीं है। वो तू पागल हो गया है, थिएटर चो तड़िया कड़िया लौंग लाचियां मिलनिया। वो छड़ यार, तू कमला ना बनाया कर, नींद चो बाहर आ तो लौंग लाचियां भेज दे। वो थिएटर च जाके मैं की कहूंगी, मैंने लौंग ला हे कमला फोन कटता शौकन का। मैं बाद च दसूं, बस थिएटर चो कड़िया लौंग लाचियां मिलदियां ने भला, मैनू दस। तू सही कहिंदा गला। हां मिलदियां ने, थोड़ा तिना का बहुत बहुत स्वागत है शौंका सुपने। पठे आऊगी तेरी मां, तेरी भैन, तेरा प्यो। प्यो पठे क्यों हुए? नहीं गुस्सा ना करो नीरू, ठीक सी ना? हाँ पहले ना बेटर है ना? हाँ बढ़िया। चल अगले बारी मैनू मड़ा सोच लियो। मैं गाना कड़ी तो सोच लियो। नहीं यार देखो तुसी तीनों प्रोड्यूसर बन गए, एमी तानू तो लिहाज होना चाहिए कि नहीं शौंकन नाल? आज मेरे जुड़े हाथ ऐदा ना करया करो। देखो तू इतने इंटरव्यू करना तो सिर खा जाने सा। क्यों ऐदा ना करया करो यार तुसी? यार तू सोहणी लगदे, तैनू फिल्म च ले लांगे। पक्का? प्रॉमिस। पक्का ना? यस हलाला सारे बाल। पक्का ना? हाँ जी हाँ जी, एम ही लेगी। तो तुसी मेरे सुपने जाओ ना, मैं थे उस सुपने जाके लिखाओ। अच्छा इतना भी करना बंदा? नहीं नहीं मैं ना हूं तुहानू तिन्नां नू कुछ बुझारता पुछनी है। ओके ठीक है, तुसी बुझनी है? श्योर चलो ਵਿੰਗ ਤੜਿੰਗੀ ਲੱਕੜੀ ਆਉਂਦਾ ਗੰਨੇ ਵਰਗਾ ਰਸ। ਵਿੰਗ ਤੜਿੰਗੀ ਲੱਕੜੀ ਆਉਂਦਾ ਗੰਨੇ ਵਰਗਾ ਰਸ। ਮਲੱਠੀ ਨਾ, ਉਹ ਵਿੰਗ ਤੜਿੰਗੀ ਕਿੱਥੋਂ ਹੁੰਦੀ? ਤਾਂ ਸਿੱਧੀ ਹੁੰਦੀ ਆ ਲੋ ਮਲੱਠੀ ਵਿੰਗ ਤੜਿੰਗੀ ਸਿੱਧੀ ਹੁੰਦੀ ਆ। ਆਵੇਂ ਕਿੱਦ ਹੋ ਸਕਦੀ ਆ? ਸੋਚੋ ਤੁਸੀਂ ਤਾਂ ਉੱਕਾ ਹੀ ਛੱਡ ਦਿੱਤੀ ਹੋਣੀ ਆ, ਪਤਾ ਨਹੀਂ ਹੁਣ ਖਾਣੀ ਸ਼ੁਰੂ ਕੀਤੀ ਕਿ ਨਹੀਂ। ਖਾਣ ਵਾਲੀ ਚੀਜ਼ ਆ ਅਦਰਕ ਹੈ? ਅਦਰਕ ਅਦਰਕ ਵਿੰਗ ਤੜਿੰਗੀ ਲੱਕੜੀ ਗੰਨੇ ਵਰਗਾ ਰਸ ਜਲੇਬੀ। जिसदी दुम उपर पैसा। जिसदी दुम उपर पैसा, जिसदी तेल दे उत्ते पैसे है। उठ क्या? उठ कौन उठे? चलो एक बारी फिर, फेवरेट हैगा या अपना हो फेवरेट? अच्छा इंडिया दा केड़ी बोली? अच्छा पीकॉक। मोर पीकॉक उन्ना दा पीकॉक साडा मोर। तुसी पंछी या भोजन दा बोता जानवर दसता? उठ उठ जा। चलो अगली, तुरदी हां पर पैर नहीं। तुरदी हां पर पैर नहीं, देवा सब नू जान, दो लफ्जा दी मैं चीज हां, बुझो मेरा नाम। हाय हाय ओए, मैं पक्की अगली फिल्म च। ए अमरदीप सिंह है। हाय हाय, कौन? अपा फिर ब्रेक ले लिए, चाह पियो नाल कुछ। चाह पीनी है? हां ब्रेक लो, तो अभी आप पी लेंगे। पक्का? चलो फिर ले लो ना ब्रेक, लौंग लाची दे स्टाइल च लो ब्रेक। नीरू लौंग लाची दी टीम लो, सारे नु बेनती है पी असी एक मिलदे हां जी, निक्की निक्की जी ब्रेक तो बाद। ब्रेक तो बाद I'm gonna put my knee
ਤੁਹਾਡਾ ਸਵਾਗਤ ਹੈ ਤੇ ਸਾਡੀ ਸਪੈਸ਼ਲ ਬ੍ਰੇਕ ਹੈ ਜੀ ਲੌਂਗ ਲਾਚੀ ਤੇ ਕਾਜੂ ਹੁਣ ਆਪਾਂ ਖੇਡਾਂਗੇ ਪਿਟਾਰਾ ਵਾਲੀ ਗੇਮ ਅੱਛਾ ਅੱਛੀ ਗੇਮ ਹੈ ਹਮਨੇ ਖੇਲੀ ਵੀ ਹੈ ਪਹਿਲੇ ਇਹ ਹੈ ਜੀ ਸਾਡਾ ਪਿਟਾਰਾ ਇਹਦੇ 'ਚ ਅਸੀਂ ਸੋਹਣੀਆਂ ਸੋਹਣੀਆਂ ਚੀਜ਼ਾਂ ਪਾਈਆਂ ਨੇ ਆਪਾਂ ਤੁਹਾਡੇ ਤਿੰਨਾਂ ਤੋਂ ਕਢਾਵਾਂਗੇ ਤੁਸੀਂ ਅੱਖਾਂ ਬੰਦ ਕਰਕੇ ਕੋਈ ਵੀ ਇੱਕ ਚੀਜ਼ ਕੱਢਣੀ ਹੈ ਉਹ ਚੀਜ਼ ਨੂੰ ਦੇਖ ਕੇ ਸਭ ਤੋਂ ਪਹਿਲਾਂ ਤੁਹਾਡੇ ਦਿਮਾਗ 'ਚ ਕੀ ਆ ਰਿਹਾ ਤੁਸੀਂ ਦੱਸਣਾ ਠੀਕ ਹੈ ਚਲੋ ਜੀ ਕੱਢ ਲੈ ਕੋਨੇ ਕੋ ਕੱਢ ਲਿਆ ਖੋਲੋ ਖੋਲੋ ਅੱਛਾ ਕਲੀਰੇ ਮੈਨੂੰ ਮੇਰਾ ਹਸਬੰਡ ਯਾਦ ਆ ਗਿਆ ਇਹ ਪਈਆਂ ਸੀ ਮੈਂ ਵਿਆਹ ਤੇ ਠੀਕ ਹੈ ਦੇਰ ਵੀ ਗੋ ਕੀ ਉਹ ਹਸਬੰਡ ਜਿੱਤੇ ਆ ਗਏ ਉਹ ਯਾਰ ਕਲੀਰੇ ਤੇ ਜੀ ਗੇਟ ਤੇ ਬੰਨਦੇ ਟੱਲੀ ਦੇ ਕੰਨੇ ਹੁੰਦੀ ਹੈ ਤੇ ਗੱਲ ਉਹਨਾਂ ਲਈ ਕੋਈ ਗੱਲ ਨਹੀਂ ਭਾਜੀ ਦੇਖ ਰਹੇ ਨੇ ਭਾਜੀ ਲਾ ਨਹੀਂ ਬਹੁਤ ਵਧੀਆ ਇਨਸਾਨ ਹੈ ਇਹ ਵੀ ਗੱਲ ਮੈਂ ਤੁਹਾਨੂੰ ਮੈਂ ਟਰਾਈ ਤਾਂ ਕਰਦੀ ਹਾਂ ਹਰ ਇੰਟਰਵਿਊ ਉਹਨਾਂ ਦਾ ਜ਼ਿਕਰ ਕਰ ਆਈ ਐਮ ਜੋਕਿੰਗ ਟਰਾਈ ਕਰਦੀ ਹਾਂ ਮੈਂ ਚਲੋ ਮੇਰੀ ਵਾਰੀ ਲੱਗੋ ਨਾ ਕਰ ਲਓ ਭਜੋ ਲੋ ਅੱਛਾ ਰੁਕੋ ਹਾਂ ਹਾਂ ਕੱਢ ਲਓ ਓਏ ਟੋਲੀ ਜਾਂਦੇ ਹੁਣ ਤੁਸੀਂ ਚਲੋ ਖੋਲੋ ਜੇ ਤੂੰ ਚਿੜੀ ਬਲੌਰੀ ਕੱਚ ਦੀ ਮੈਂ ਸੋਹਣੇ ਜੜੇ ਆਵਾਜ਼ ਚਿੱਟੇ ਦੰਦ ਗੁਲਾਬੀ ਬੁੱਲੀਆਂ ਚਿੱਟੇ ਦੰਦ ਗੁਲਾਬੀ ਬੁੱਲੀਆਂ ਤੂੰ ਲੈ ਕੇ ਆਵੀਂ ਰਾਜ ਜੇ ਤੂੰ ਚਿੜੀ ਬਲੌਰੀ ਕੱਚ ਦੀ ਤੇ ਸਾਡੀ ਫਿਲਮ ਦਾ ਬੜਾ ਸੋਹਣਾ ਗਾਣਾ ਮੇਰੇ ਯਾਦ ਆ ਗਿਆ ਨਾਲ ਦੇ ਨਾਲ ਚਿੜੀਆਂ ਵੇਖ ਕੇ ਤੇ ਵੈਸੇ ਬੜੀ ਸੋਹਣੀ ਚੀਜ਼ ਆ ਜਿਵੇਂ ਵੀ ਹੈਗੀ ਹੈ ਤੇ ਵੇਖ ਕਿੰਨੀਆਂ ਸੋਹਣੀਆਂ ਲੱਗਦੀਆਂ ਮੇਰੇ ਚਿੜੀਆਂ ਤੇ ਹੁਣ ਇਹ ਚਿੜਾ ਚਿੜੀ ਆ ਕਿ ਦੋ ਸਿਰਫ ਚਿੜੀ ਦੇ ਬੱਚੀਆਂ ਵਾ ਕਿਉਂਕਿ ਆਂਡਾ ਪਿਆ ਪਿੱਛੇ ਗੁਲਾਬੀ ਵਾਲ ਸਟ੍ਰੇਟ ਕਰਾਈ ਪੂਰੀ ਗੁਲਾਬੀ ਪੂਛ ਪੂਰੀਆਂ ਸ਼ੌਂਕਣਾ ਸ਼ੌਂਕਣਾ ਮੇਕਅਪ ਦੀ ਸੋ ਮੇਰੇ ਗਾਣਾ ਜੇ ਤਿਆਗਿਆ ਸੀ ਥੈਂਕ ਯੂ ਸੋ ਮਚ ਚਲੋ ਇੱਕ ਤੁਹਾਡੀ ਮੇਰੀ ਫੇਰ ਅੱਛਾ ਮੈਂ ਹਾਂਜੀ ਚਲੋ ਸੋਰੀ ਨਹੀਂ ਜਾਣ ਕੋਈ ਨਹੀਂ ਗਿਆ ਚਲੋ ਓਏ ਨਹੀਂ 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 ਪਲੇਟ ਅੱਛਾ ਉਹਨੇ ਪਲੇਟ ਨਹੀਂ ਸਿੱਧਾ ਕਰਕੇ ਦਿਖਾਓ ਕੀ ਹੈ ਹੁਣ ਉਹਨਾਂ ਦੇ ਕੋ ਗਾਣੂ ਜੀ ਨਹੀਂ ਕਰਦਾ ਕੀ ਦਿਮਾਗ ਚ ਆਇਆ ਮੈਨੂੰ ਇਹ ਕਿ ਡਾਰੀ ਹੈ ਡਾਰੀ ਕਿਸੇ ਨੇ ਲਿਪਸਟਿਕ ਜੀਪ ਚਲਾਈ ਲਿਪਸਟਿਕ ਵੀ ਲਾਉਣੀ ਵੀਰੂ ਸਾਰੀ ਚੀਜ਼ ਮਿਲ ਜੇ ਮੈਂ ਗਾ ਤਾਂ ਨਹੀਂ ਸਕਦੀ ਬਟ ਸੁਣੇ ਪੈਰ ਤੂੰ ਤੇ ਜਾਣਾ ਰਹਿੰਦਾ ਸ਼ਹਿਰ ਬਹੁਤਾ ਮੰਗ ਦੀਨਾ ਥੋੜਾ ਲੈ ਦੇ ਚੰਜ ਤੁਸੀਂ ਐਕਟਿੰਗ ਕਰੋ ਜਿੱਦਾਂ ਨੀਰੂ ਨਾ ਕਰ ਰਹੇ ਆ ਇੱਕ ਦਾ ਬਾਜ਼ਾਰਾਂ ਦੇ ਵਿੱਚ ਆਵੇ ਮੁੰਡਿਆ ਸੰਦਲੀ ਸੰਦਲੀ ਨੈਣਾ ਵਿੱਚ ਤੇਰਾ ਨਾਮ ਵੇ ਮੁੰਡਿਆ ਮੈਨੂੰ ਲੱਗਦਾ ਉਹ ਨਾਮ ਕਿਤੇ ਵਿੱਚ ਦੇ ਲੈਣਾ ਹੁਣ ਤੁਸੀਂ ਪਟਾਰਾ ਵਾਲੀ ਇੰਨੀ ਵਧੀਆ ਗੇਮ ਖੇਡੀ ਤੇ ਹੁਣ ਆਪਾਂ ਖੇਡਾਂਗੇ ਕੁਸਰ ਮੁਸਰ ਖੇਡੀਏ ਚਲੋ ਅੰਬਰ ਜੀ ਅੱਛਾ ਇਹਨੂੰ ਨਾ ਤੁਸੀਂ ਲਾ ਲਓ ਹਾਂਜੀ ਮੈਂ ਨਾ ਉੱਚੀ ਆਵਾਜ਼ 'ਚ ਗਾਣਾ ਲਾ ਦੂੰਗੀ ਮੈਂ ਕੁਛ ਬੋਲੂੰਗੀ ਮੈਂ ਉੱਚੀ ਬੋਲੂੰਗੀ ਤੁਸੀਂ ਪਛਾਣਨਾ ਆ ਮੈਂ ਬੁੱਲਾ ਤੋਂ ਕੀ ਬੋਲ ਰਹੀ ਹਾਂ ਲਿਪ ਸਿੰਗ ਪਛਾਣਨੀ ਹੈ ਓਕੇ ਮੈਂ ਤਾਂ ਸੁਣਨਾ ਨਹੀਂ ਹੋਣਾ ਹਾਂ ਤੁਹਾਨੂੰ ਸੁਣੇਗਾ ਬਿਲਕੁਲ ਵੀ ਨਹੀਂ ਜਮਾ ਹੀ ਨਹੀਂ ਸੁਣੇਗਾ ਹਾਂ ਬਹੁਤ ਉੱਚੀ ਹੋਏਗਾ ਕਰੀਏ ਹੈ ਹਾਂਜੀ ਆ ਵੀਰਾ ਵੇ ਤੇਰੇ ਰੱਖੜੀ ਬਣਾ ਦੇ ਤੇਰੇ ਬਾਰੇ ਕੁਝ ਗਲਤ ਗਿਆ ਆ ਵੀਰਾ ਵੇ ਮੈਂ ਨਹੀਂ ਤੇਰੀ ਫਿਲਮ ਮੰਗਦੀ ਨਹੀਂ ਜੋ ਜੋ ਕਹਿੰਦੀ ਉਹ ਆ ਵੀਰਾ ਵੇ ਆ ਵੀ ਗਾਵਾਂਗੇ ਆ ਵੀਰਾ ਵੇ ਤੇਰੇ ਰੱਖੜੀ ਬੰਨਾ ਆ ਵੀ ਗਾਵਾਂਗੀ ਤੇਰੇ ਨਾਲ ਮੈਂ ਐਕਟਿੰਗ ਕਰੇ ਮੈਂ ਪਤਾ ਹੀ ਨਹੀਂ ਸਦਾ ਬਹੁਤ ਠੀਕ ਹੈ ਐਕਟਿੰਗ ਕਰ ਰਹੇ ਤਾਂ ਪਤਾ ਨਹੀਂ ਕੀ ਬੋਲੀ ਹੈ ਤੁਸੀਂ ਐਕਟਿੰਗ ਕਰੋ ਉਹ ਲਾਓ ਲਾਓ ਬੁੱਝੋ ਬੁੱਝੋ ਹੈ ਚਲੋ ਚਲੋ ਬੁੱਝੋ
ਆਵੀ ਰਵੇ ਤੇਰੇ ਰੱਖੜੀ ਬਣਾਵੇ ਉਹ ਖੜ ਜਾ ਯਾਰ ਆਵੀ ਰਵੇ ਤੇ ਰੱਖੜੀ ਬਣਾ ਚਲੋ ਇੱਕ ਤੁਸੀਂ ਉਹ ਲੈ ਸਕਦੇ ਹੋ ਬਸ ਉਹਨਾਂ ਨੂੰ ਦੋ ਓਏ ਰੱਬਾ ਕੀ ਤੁਹਾਡਾ ਮੇਰੇ ਦਿਲ ਨੂੰ ਰੱਖੜੀ ਬਾਂਤੀ ਤੇ ਬੜਾ ਚਾਸੀ ਬੜਾ ਚਾਸੀ ਚਾਸੀ ਵਿਆਹ ਤਾਂ ਹੁੰਦਾ ਹੀ ਨਾ ਐਕਟਿੰਗ ਕਰਕੇ ਦਿਖਾਓ ਜਿਵੇਂ ਇਹਨਾਂ ਨੇ ਦਿਖਾਇਆ ਸੀ ਬੜਾ ਚਾਸੀ ਵਿਆਹ ਤਾਂ ਹੁੰਦਾ ਹੀ ਨਾ ਮੈਨੂੰ ਗਾਉਣਾ ਨਹੀਂ ਆਉਂਦਾ ਕੀ ਹਾਂ ਨਾ ਬੰਦਨ ਕਰਨਾ ਤਾਂ ਲੱਗਾ ਨਾ ਕਿਉਂ ਚੀ ਬੋਲ ਰਹਾ ਨਹੀਂ ਨਹੀਂ ਚਲੋ ਚਲੋ ਬੜਾ ਚਾਸੀ ਬੜਾ ਚਾਸੀ ਮੇਰਾ ਚਾਸੀ ਕਿ ਵਿਆਹ ਤੋਂ ਪਹਿਲਾਂ ਪਿਆਰ ਹੋਵੇ ਨਹੀਂ ਉਹ ਤਾਂ ਲਾਈਨ ਆ ਵੀ ਸੀ ਬੜਾ ਚਾਸੀ ਬੜਾ ਚਾਸੀ ਮੇਰਾ ਚਾਸੀ ਵਿਆਹ ਹੁੰਦਾ ਹੀ ਨਾ ਵਿਆਹ ਨਾ ਹੋਵੇ ਹਾਂ ਵਿਆਹ ਨਾ ਹੁੰਦਾ ਚਲੋ ਬੜਾ ਇਸ਼ਾਰੇ ਕਰਦੇ ਸੀ ਤੂੰ ਬੁੱਜੜ ਜਿਹਾ ਜੱਟ ਮੈਂ ਸੋਹਣੀ ਸੁਨੱਖੀ ਨਾਰ ਸੋਹਣੀ ਸੁਨੱਖੀ ਨਾਰ ਤੂੰ ਮੈਂ ਬੁੱਜੜ ਜਿਹਾ ਜੱਟ ਤੇ ਤੂੰ ਮੈਂ ਬੁੱਜੜ ਜਿਹਾ ਜੱਟ ਤੇ ਤੂੰ ਚੂੜੇ ਵਾਲੀ ਨਾਰ ਤੇ ਚੂੜੇ ਵਾਲੀ ਨਾਰ ਹਾਂ ਤੇ ਮੈਂ ਸੋਹਣੀ ਸੁਨੱਖੀ ਨਾਰ ਆ ਮੈਂ ਸੋਹਣੀ ਸੁਨੱਖੀ ਨਾਰ ਹਾਂ ਜੱਟ ਦਾ ਜੱਟ ਹਾਂ ਤੇ ਹਾਂ ਹਾਂ ਐਵੇਂ ਕਿੱਦਾਂ ਸ਼ੌਂਕਰ ਨੂੰ ਸਭ ਅਦਾਕਾਰੀ ਆ ਗਈ ਹੈ ਨਹੀਂ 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 ਉਹ ਮੁੱਛ ਤੇ ਫਿਰ ਮੈਨੂੰ ਬੱਬਾ ਦੇ ਗਿਆ ਅਗਲੀ ਵਾਰ ਕਰਾਂਗੇ ਚਿੜੀ ਉੱਡ ਕਾਊਟ ਠੀਕ ਹੈ ਚਿੜੀ ਉੱਡ ਕਾਊਟ ਤੇ ਤੁਸੀਂ ਤਿੰਨੋਂ ਜਣੇ ਖੇਡੋਗੇ ਮੈਂ ਦੇਖੂੰਗੀ ਕਿ ਕੋਈ ਚਲਾਕੀ ਨਾ ਕਰੇ ਚਲੋ ਕਰੋ ਸ਼ੁਰੂ ਚਿੜੀ ਉੱਡ ਕਾਊਟ ਗਾਉਡ ਕਾਉਡ ਕਬੂਤਰ ਉੱਡ ਚਿੜੀ ਉੱਡ ਮੱਝ ਉੱਡ ਸ਼ੇਰ ਉੱਡ ਉੱਡਦੇ ਕੀ ਕਰੇ ਉੱਡਦੇ ਹੁਣ ਲੋ ਪਾਇਆ ਲਾਚੀ ਪਾਈ ਬੜੀ ਤੇਜ਼ ਆ ਚਲੋ ਕਰੋ ਹੁਣ ਨੀਰੂ ਜੀ ਕਿਹੜਾ ਹਾਂ ਨੀਰੂ ਜੀ ਜਾਨਵਰ ਸਹੀ ਬੋਲਦੇ ਅੰਗਰੇਜ਼ੀ ਅੰਗਰੇਜ਼ੀ ਬੋਲ ਰਹੇ ਤੈਨੂੰ ਕਹਿੰਦਾ ਫਾਈਨਲ ਫਲਾਈ ਅੱਛਾ ਮੈਂ ਕਰਾਂ ਸ਼ੁਰੂ ਨਹੀਂ ਤੂੰ ਰਹਿਣ ਦੇ ਚਲੋ ਨਹੀਂ ਚੌੜ ਦੀ ਗੱਲ ਮੈਂ ਕਰਦਾ ਸ਼ੁਰੂ ਯਾਰ ਇੱਕੋ ਪਹਿਲੇ ਤਾਂ ਨਾਮ ਸਾਦ ਕਹਿ ਦੇ ਪਹਿਲੇ ਤਾਂ ਨਾਮ ਚਲੋ ਕਿਹੜੀ ਵੱਡ ਉੱਡੀ ਪੈਂਦੀ ਮੈਂ ਕੁੱਟ ਫਿਰ ਆਪਾਂ ਹੈਸ਼ਟੈਗ ਬ੍ਰੇਕ ਲੈ ਲਈਏ ਚਲੋ ਤੁਸੀਂ ਦੋਨੋਂ ਹੈਸ਼ਟੈਗ ਜੋੜੋ ਤੇ ਆਪਾਂ ਇੱਧਰ ਜੋੜਨਾ ਆ ਦੇਖੋ ਨਾ ਹੁਣ ਆ ਦੇਖੋ ਹੁਣ ਹੁਣ ਹੈਸ਼ਟੈਗ ਬ੍ਰੇਕ ਚਲੋ ਐਮ ਹੀ ਲਓ ਨਾ ਫਿਰ ਹੈਸ਼ਟੈਗ ਬ੍ਰੇਕ ਤੋਂ ਬਾਅਦ ਮਿਲਦੇ ਹਾਂ ਜਸ ਆਈ ਲਵ ਯੂ ਸੋ ਮੱਚ ਬਹੁਤ ਬਹੁਤ ਪਿਆਰ ਸੋ ਹੈਸ਼ਟੈਗ ਬ੍ਰੇਕ ਤੋਂ ਬਾਅਦ ਤੁਹਾਡਾ ਸਵਾਗਤ ਹੈ ਤੇ ਹੈਸ਼ਟੈਗ ਬ੍ਰੇਕ ਬਾਅਦ ਨੀਰੂ ਜੀ ਤੁਹਾਡਾ ਵੀ ਸਵਾਗਤ ਹੈ ਥੈਂਕ ਯੂ ਤੁਹਾਡਾ ਵੀ ਸਵਾਗਤ ਤੁਹਾਡਾ ਵੀ ਸਵਾਗਤ ਅੱਛਾ ਮੈਨੂੰ ਦੱਸੋ ਲੌਂਗ ਤੇ ਲਾਚੀ ਇਹ ਨਾਮ ਤੁਸੀਂ ਸੋਚਿਆ ਕਿਵੇਂ ਆ ਮਤਲਬ ਕੀ ਮਤਲਬ ਅਸੀਂ ਨਹੀਂ ਰੱਖਿਆ ਨਾ ਲੌਂਗ ਲਾਚੀ ਪਹਿਲੇ ਸੋਚਿਆ ਗਿਆ ਹਾਂ ਕਿਸੇ ਨੇ ਹੋਰ ਰੱਖਿਆ ਅਸੀਂ ਤਾਂ ਸੁਣਿਆ ਵੀ ਉਹਨੂੰ ਲਾਚੀ ਆਂਦੇ ਨੇ ਲੌਂਗ ਆਂਦੇ ਤੇ ਆਪ ਕਿਸੇ ਤੋਂ ਸੁਣਿਆ ਯਾਰ ਕੀ ਗੱਲ ਕਰਦੇ ਆ ਜਿਹੜਾ ਤੁਸੀਂ ਲਿਖਾਇਆ ਹੋਇਆ ਅੱਛਾ ਫਿਲਮ ਚਲਾ ਐਨੀ ਵੀ ਚੱਲੀ ਨਹੀਂ ਹੈਗੀ ਮੈਂ ਇਹ ਅਸੀਂ ਥੋੜਾ ਲਿਖਿਆ ਇਹ ਕਿਸੇ ਨੇ ਜਿਹਨੇ ਆਰਡਰ ਤੇ ਹੋਣੇ ਲਿਖਿਆ ਉਹਨੇ ਲਿਖਿਆ ਅੱਛਾ ਇਹਨਾਂ ਨੂੰ ਲਾਚੀ ਕਿਉਂ ਬਣਾਇਆ ਤੁਸੀਂ ਇਹਨਾਂ ਦੇ ਘਰਦਿਆਂ ਨੇ ਨਾ ਚਲੋ ਤੁਹਾਨੂੰ ਕੀ ਪਤਾ ਘਰ ਵਾਲੇ ਤਾਂ ਤੁਸੀਂ ਬਣੇ ਆ ਘਰ ਵਾਲੇ ਨੇ ਥੋੜੀ ਰੱਖਿਆ ਨਾ ਪਿਓਰ ਪਿਓਰ ਰੱਖਿਆ ਨਾ ਮੈਂ ਵਾਦਾ ਤਾਂ ਰੱਖਦੇ ਆ ਵਾਦਾ ਤਾਂ ਇੰਨੀ ਵੀ ਚੱਲੀ ਥੋੜੀ ਆ ਮੈਂ ਇਦਾਂ ਨਾ ਕਰੋ ਹੁਣ ਤੁਸੀਂ ਦੱਸੋ ਇੱਕ ਗਾਣਾ ਸੀਗਾ ਬੇਸਿਕਲੀ ਲੌਂਗ ਲਾਚੀ ਟਾਈਟਲ ਸੁਣਿਆ ਹੋਣਾ ਤੁਸੀਂ ਸੰਦਲੀ ਸੰਦਲੀ ਉਹ ਵਾਲਾ ਤੇ ਉਹ ਗਾਣਾ ਸੀਗਾ ਤੇ ਉਹਦੇ ਤੋਂ ਬਾਅਦ ਟਾਈਟਲ ਹੋਇਆ ਸੀ ਤੁਮ ਕਰਾਂ ਜੇ
ਨੱਕ ਦੇ ਲਈ ਵਿੱਚ ਪਹਿਲਾ ਨੱਕ ਸੋ ਉਤੋਂ ਫਿਲਮ ਦਾ ਟਾਈਟਲ ਆਇਆ ਲੰਗਲਾ ਚੀ ਅੱਛਾ ਤੁਸੀਂ ਕਿਵੇਂ ਸੋਚਿਆ ਕਿ ਨੀਰੂ ਨੂੰ ਨਾਚੀ ਬਣਾਉਣਾ ਆਪਾਂ ਇਹਦੇ ਵਿੱਚ ਇਹਨਾਂ ਨੂੰ ਪਤਾ ਚੱਲ ਤੁਸੀਂ ਬੋਲੋ ਹੁਣ ਤੁਸੀਂ ਬੋਲਣਾ ਬਸ ਹਾਂਜੀ ਤੁਸੀਂ ਖਾਓ ਲਾਚੀ ਖਾਓ ਮੇਰਾ ਗਾਲਾ ਖਾਣਾ ਭਾਈ ਇਹਨਾਂ ਦੇ ਐਕਚੁਅਲੀ ਜਿਹੜਾ ਜਿਹੜੀ ਸਕ੍ਰਿਪਟ ਲਿਖੀ ਸੀ ਜਿਹੜਾ ਪਹਿਲਾ ਸ਼ੁਰੂ ਤੋਂ ਜਦੋਂ ਸੋਚੀ ਗਈ ਸੀ ਉਹ ਪਹਿਲੇ ਦਿਨ ਹੀ ਨੀਰੂ ਜੀ ਦਿਮਾਗ ਸੀ ਅੱਛਾ ਤੇ ਫਿਰ ਬਸ ਉਹ ਕਿੰਨੇ 3-4 ਸਾਲ ਪਹਿਲਾਂ ਮੈਂ ਸੋਚੀ ਸਕ੍ਰਿਪਟ ਅੱਛਾ ਫਿਰ ਲੋਕਾਂ ਨੇ ਡਰਾਤਾ ਸੀ ਕਿ ਇਹਦੇ ਨਾਲ ਕੰਮ ਨਹੀਂ ਕਰਨਾ ਕਿ ਉਹ ਬਹੁਤ ਐਟੀਟਿਊਡ ਆ ਦੇ ਚ ਕਾਜੂ ਨੇ ਕਿਵੇਂ ਸੋਚਿਆ ਕਿ ਲੌਂਗ ਲਾਚੀ ਨੂੰ ਮੈਂ ਪ੍ਰੋਡਿਊਸ ਕਰੂੰਗਾ ਕਾਜੂ ਸੋਚਿਆ ਵੀ ਸਸਤੀ ਜੀ ਫਿਲਮ ਲਾਉਣ ਪਏ ਤੇ ਭਰਾਵਾਂ ਨੇ ਰਲ ਮਿਲ ਕੇ ਕਰ ਲਈ ਤੇ ਭਾਜੀ ਵੀ ਪ੍ਰੋਡਿਊਸਰ ਮੈਂ ਵੀ ਆਪਣੇ ਪੈਸੇ ਨਹੀਂ ਲਏ ਤੁਸੀਂ ਲਿਖਣ ਦੇ ਵੀ ਪੈਸੇ ਨਹੀਂ ਲਏ ਹੋਣੇ ਤੇ ਤੇ ਮੈਨੂੰ ਦੇ ਦਿਓ ਪਰ ਪੈਸੇ ਪਲੀਜ਼ ਮੈਨੂੰ ਜਦੋਂ ਫਿਲਮ ਚ ਲਾਉਂਗੇ ਤੇ ਨੂੰ ਨਹੀਂ ਦੇ ਦੇਣਾ ਤੁਹਾਨੂੰ ਪਹਿਲੀ ਫਿਲਮ ਪਹਿਲੀ ਫਿਲਮ ਚ ਮਿਲਦੇ ਪੈਸੇ ਨਹੀਂ ਮਿਲਦੇ ਚਲ ਕੋਈ ਗੱਲ ਨਹੀਂ ਮੁਕੇ ਲੱਗ ਰਿਹਾ ਕਰੋ ਫਿਰ 15 ਲੱਖ ਲੈ ਕੇ ਐਂਕਰ ਪਹਿਲੀ ਫਿਲਮ ਤਾਂ ਪੈਸੇ ਲੱਗਦੇ ਆ ਅਸੀਂ ਤੈਨੂੰ ਦੇ ਦੇਣਾ ਤੂੰ ਫਿਲਮ ਨਾ ਕਰ ਨੀਰੂ ਜੀ ਨਾਲ ਕੰਮ ਕਰਕੇ ਬੜਾ ਵਧੀਆ ਲੱਗਿਆ ਪਹਿਲੀ ਫਿਲਮ ਹੈ ਨੀਰੂ ਜੀ ਨਾਲ ਕਿਉਂਕਿ ਕਾਫੀ ਟਾਈਮ ਤੋਂ ਇਹਨਾਂ ਦੀ ਫਿਲਮਾਂ ਵੇਖੀਆਂ ਲਾਈਕ ਪੰਜਾਬੀ ਇੰਡਸਟਰੀ ਦੇ ਵਿੱਚ ਜਿਵੇਂ ਜੱਟ ਐਂਡ ਜੂਲੀਅਟ 1-2 ਸੁਪਰ ਹਿੱਟ ਫਿਲਮਾਂ ਤੇ ਇੱਕ ਚਾਅ ਆਇਆ ਸੀਗਾ ਤੇ ਮੇਰੇ ਘਰਦਿਆਂ ਨੂੰ ਬਹੁਤ ਚਾਅ ਸੀ ਕਿ ਇਹਨਾਂ ਨਾਲ ਫਿਲਮ ਕਰਾਂ ਮੈਂ ਉਹ ਵੀ ਪੂਰਾ ਹੋਇਆ ਸੋ ਬਾਕੀ ਮੈਂ ਥੱਕ ਗਿਆ ਮੇਰਾ ਵੀ ਐਕਸਪੀਰੀਅੰਸ ਬਹੁਤ ਵਧੀਆ ਸੀ ਐਮੀ ਜੀ ਨਾਲ ਕੰਮ ਕਰਕੇ ਅੰਬਰ ਜੀ ਨਾਲ ਕੰਮ ਕਰਕੇ ਇਟ ਇਜ਼ ਐਨ ਅਮੇਜ਼ਿੰਗ ਐਕਸਪੀਰੀਅੰਸ ਅਤੇ ਬਹੁਤ ਵਧੀਆ ਫਿਲਮ ਬਣੀ ਹੈ ਇਹਦੇ 'ਚ ਬਹੁਤ ਐਂਟਰਟੇਨਮੈਂਟ ਆ ਸੋ ਇੱਕਦਮ ਇੱਕ ਨਵੀਂ ਫਰੈਸ਼ਨੈਸ ਲੈ ਕੇ ਆਉਣ ਦੀ ਕੋਸ਼ਿਸ਼ ਕੀਤੀ ਗਈ ਹੈ ਜੀ ਸੋ ਤੁਸੀਂ ਨਿਰਾਸ਼ ਨਹੀਂ ਹੋਗੇ ਤੁਸੀਂ ਪਲੀਜ਼ ਜਾ ਕੇ ਜ਼ਰੂਰ ਦੇਖਿਓ ਤੁਹਾਨੂੰ ਹੋਰ ਸਵਾਲ ਆਵੇ ਅਤੇ ਤੁਸੀਂ ਮੈਨੂੰ ਲੱਗਦਾ ਕਿ ਦੁਬਾਰੇ ਲਿਖੋਗੇ ਥੈਂਕ ਯੂ ਸੋ ਮਚ ਬੜਾ ਵਧੀਆ ਲੱਗਿਆ ਤੁਸੀਂ ਤਿੰਨੋਂ ਜਣੇ ਸ਼ੌਂਕਨ ਦੇ ਸੁਪਨੇ ਚ ਆਏ ਤੁਸੀਂ ਦੂਜੇ ਵਾਰੀ ਦੋਨੋਂ ਜਣੇ ਆਏ ਇਹ ਪਹਿਲੇ ਵਾਰੀ ਆਏ ਮੈਂ ਪਹਿਲੀ ਵਾਰੀ ਜੀ ਮੈਨੂੰ ਤੁਹਾਡਾ ਮੈਂ ਗਾਣਾ ਨਹੀਂ ਮੈਂ ਤੁਹਾਡਾ ਫੈਨ ਹੋਇਆ ਜੀ ਸਹੀ ਗੱਲ ਹੈ ਹਾਂ ਸੋ ਸਾਰਿਆਂ ਨੇ ਲੌਂਗ ਲਾਚੀ ਦੇਖਣੀ ਆ ਗਾਣੇ ਬੜੇ ਘੈਂਟ ਆ ਫਿਲਮ ਬੜੀ ਘੈਂਟ ਆ ਸਾਰਿਆਂ ਨੇ ਜ਼ਰੂਰ ਦੇਖਣ ਜਾਣੀ ਆ ਅਤੇ ਫਿਰ ਜੇਕਰ ਤੁਸੀਂ ਵੀ ਆਪਣੇ ਘੈਂਟ ਘੈਂਟ ਸਲੈਬਸ ਨੂੰ ਮਿਲਣਾ ਚਾਹੁੰਦੇ ਹੋ ਤਾਂ ਫਿਰ ਹੈਸ਼ਟੈਗ ਸ਼ੌਂਕਾਂ ਦੇ ਸੁਪਨੇ ਦੇ ਵਿੱਚ ਆਉਣਾ ਪੈਣਾ ਸਾਰੇ ਕਹਿ ਦੇ ਇੱਕ ਵਾਰ ਸ਼ੌਂਕਾਂ ਦੇ ਸੁਪਨੇ ਜ਼ਰੂਰ ਆਇਓ ਪਲੀਜ਼ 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 ਤੁਸੀਂ ਆਉਣਾ ਸਾਰਿਆਂ ਨੇ ਸ਼ੌਂਕਾਂ ਦੇ ਸੁਪਨੇ ਦੇ ਵਿੱਚ ਤਾਂ ਫਿਰ ਹੈਸ਼ਟੈਗ ਸ਼ੌਂਕਾਂ ਨੂੰ ਦੇ ਇਜਾਜ਼ਤ ਸਤਿ ਸ਼੍ਰੀ ਅਕਾਲ ਬਾਏ ਬਾਏ ਸਤਿ ਸ਼੍ਰੀ ਅਕਾਲ